शायद कनेडियंस ਜਾਂ ਜਿਹੜੇ ਵੀ ਇੱਥੇ ਕਾਫੀ ਚਿਰ ਵਾਸਤੇ ਰਹਿੰਦੇ ਉਹ ਸੋਚਦੇ ਵੀ ਹਾਂ ਬਹੁਤ ਵਧੀਆ ਸਾਡਾ ਸਿਸਟਮ ਆ ਤੇ Canada is one of the top. But the reality is other parts of the world is catching up. Even back in India, you know, ਇੱਥੇ ਦੋ ਜਣੇ ਕੰਮ ਕਰ ਰਹੇ ਆ ਤੇ ਸ਼ਾਇਦ ਉਹ ਆਪਦੇ ਪਰਿਵਾਰ ਨੂੰ ਠੀਕ ਸੰਭਾਲ ਸਕਦੇ ਆ, right? But India ਦੇ ਜੇ ਇੱਕ ਜਣਾ ਕੰਮ ਕਰ ਰਿਹਾ and a good job, ਸ਼ਾਇਦ you know maybe he can support 7-8 ਜਾਣੇ. ਮੈਂ ਤਾਂ ਥੋੜਾ ਹੈਰਾਨ ਆ ਵੀ ਹਜੇ ਵੀ ਇੰਟਰਨੈਸ਼ਨਲ ਸਟੂਡੈਂਟ ਟੋਰਾਂਟੋ ਜਾ ਰਹੇ ਆ. ਇੱਕ ਤਾਂ ਸਾਨੂੰ ਪਤਾ PNP ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਉੱਥੇ ਔਖਾ ਹੈਗਾ, ਫਿਰ ਵੀ ਉੱਥੇ ਜਾ ਰਹੇ. So that lifestyle is important. ਸਾਨੂੰ ਵੀ ਸਾਡੇ ਲੋਕ ਵੀ ਸੋਚੇ ਵੀ money is not everything. You need other things, other ਸਹੂਲਤਾਂ, time with the children. And obviously ਸਾਡਾ ਜ਼ਿੰਦਗੀ ਵੀ ਇੰਨੀ ਜ਼ਿਆਦਾ ਲੰਬੀ ਤਾਂ ਹੈ ਨਹੀਂ and ਤੁਸੀਂ ਇੱਥੇ ਕੈਨੇਡਾ ਦੇ ਧੱਕੇ ਮਾਰਨਾ ਚਾਹੁੰਦੇ ਹੋ 10-15 ਸਾਲ ਕੇ ਸ਼ਾਇਦ ਤੁਹਾਡਾ ਸੈਟਅਪ ਬੈਕ ਹੋਮ ਜਾਂ ਕੋਈ ਹੋਰ ਮੁਲਕ ਵਿੱਚ ਸ਼ਾਇਦ ਜ਼ਿਆਦਾ ਸੌਖਾ ਸਹਾਲਾ ਹੈਗਾ. Government ਨੇ ਤਾਂ ਹੁਣ ਕਹਿ ਹੀ ਦਿੱਤਾ ਕਿ by 2025 Mark Miller has set 60%. I think 2025 ਦੇ ਵਿੱਚ ਇਹ ਕਿਹਾ ਗਿਆ ਕਿ 60% ਜਿਹੜੇ PRs ਦਿੱਤੇ ਜਾਣਗੇ they should be from the economic class, which means ki more investment oriented immigration. That is what the government is eyeing. So future trends are going to be very different. ਜਿਹੜੇ skilled immigrants ਹੈਗੇ ਉਹਨਾਂ ਨੂੰ 10 ਸਾਲ ਲੱਗ ਰਿਹਾ to match native born Canadian. ਮੈਂ onward migration ਦੀ ਗੱਲ ਕਿਉਂ ਕਰ ਰਿਹਾ ਜਾਂ reverse migration ਦੀ ਗੱਲ ਕਿਉਂ ਕਰ ਰਿਹਾ, ਜਿਹੜੀ ਵੀ ਆਪਾਂ economic class ਦੇ ਤਹਿਤ ਲੋਕੀ ਇੱਥੇ ਆਉਂਦੇ ਆ, age education, language proficiency, work experience, ਇਹ ਸਾਰੇ ਮਹਾਰਥੀ ਟਾਈਪ ਲੋਕੀ ਹੈਗੇ ਆ. ਇਹਨਾਂ ਕੋਲ ਯੂਨੀਵਰਸਿਟੀ ਡਿਗਰੀਜ਼ ਹੈਗੇ ਆ, ਇਹਨਾਂ ਕੋਲ ਇੰਗਲਿਸ਼ ਪ੍ਰੋਫੀਸ਼ੀਐਂਸੀ ਹੈਗੀ ਆ, ਆਈਲੈਟਸ ਹੈਗੀ ਆ, ਇਹਨਾਂ ਕੋਲ ਤਜਰਬਾ ਹੈਗਾ, ਵਰਕ ਐਕਸਪੀਰੀਅੰਸ ਹੈਗਾ. ਤੇ ਤੁਸੀਂ ਇੱਥੇ ਕੈਨੇਡਾ ਆਉਂਗੇ ਐਂਡ ਯੂ ਨਾਟ ਗੋਇੰ ਟੂ ਬੀ ਦੈਟ ਇੰਪ੍ਰੈਸਡ. ਤੁਸੀਂ ਕੀ ਸੋਚਿਆ ਹੋਊਗਾ ਵੀ ਕੈਨੇਡਾ 'ਚ ਕੀ ਮਿਲੂਗਾ ਮੈਨੂੰ ਤੇ ਕੀ ਹਕੀਕਤ ਆ. ਇਹ ਫਾਸਲਾ, that ਫਾਸਲਾ is unhappiness. It's like they are fixing the airplane while they're flying it. ਸਾਡੇ ਕੋਲ ਇਸ ਵਕਤ 2 ਮਿਲੀਅਨ ਤੋਂ ਜ਼ਿਆਦਾ ਟੈਂਪਰੇਰੀ ਰੈਜ਼ੀਡੈਂਟਸ ਹੈਗੇ ਆ. ਅਸੀਂ ਸਿਰਫ 2.5 ਲੱਖ 3 ਲੱਖ ਇਕਨੋਮਿਕ ਕਲਾਸ ਮਾਈਗ੍ਰੇਸ਼ਨ ਲੈਂਦੇ ਆ ਤੇ 5 ਲੱਖ ਆਪਾਂ ਟੋਟਲ ਲੈਂਦੇ ਆ ਫॉर ਪਰਮਨੈਂਟ ਰੈਜ਼ੀਡੈਂਸ. ਹੁਣ ਆਪਾਂ ਗੱਲ ਕਰਾਂਗੇ ਇਮੀਗ੍ਰੇਸ਼ਨ ਦੀ, ਰਾਦਰ ਐਮੀਗ੍ਰੇਸ਼ਨ ਦੀ. ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਹਰ ਸਾਲ ਉਹ ਲੋਕ ਜੋ ਕਿ ਕੈਨੇਡਾ ਨੂੰ ਆਪਣਾ ਘਰ ਬਣਾ ਰਹੇ ਨੇ, ਬਣਾਉਂਦੇ ਆਏ ਨੇ, ਲੇਕਿਨ ਉਸ ਦੇ ਵਿੱਚ ਇੱਕ ਰਿਵਰਸ ਐਮੀਗ੍ਰੇਸ਼ਨ ਦਾ ਕਨਸੈਪਟ ਵੇਖਣ ਨੂੰ ਮਿਲ ਰਿਹਾ. ਤੇ ਇਸ ਵਕਤ ਜਿਹੜੇ ਅੰਕੜੇ ਆ ਰਹੇ ਨੇ, ਰਿਕਾਰਡ ਤੋੜ ਗਿਣਤੀ ਦੇ ਵਿੱਚ ਲੋਕ ਵਾਪਸ ਕੈਨੇਡਾ ਤੋਂ ਆਪਣੇ ਆਪਣੇ ਮੁਲਕਾਂ ਨੂੰ ਵੀ ਪਰਤ ਰਹੇ ਨੇ. ਸਟੈਟਸ ਕਹਿੰਦੀ ਇੱਕ ਸਟੱਡੀ ਰੀਸੈਂਟਲੀ ਜਿਹੜੀ ਜਾਰੀ ਹੋਈ, ਰਿਪੋਰਟ ਜਾਰੀ ਹੋਈ, ਕਈ ਹੋਰ ਪੱਖਾਂ ਦੇ ਬਾਰੇ ਵੀ ਅੰਕੜੇ ਜਾਰੀ ਕੀਤੇ ਗਏ. ਉਸ ਵਿੱਚ ਬ੍ਰਿਟਿਸ਼ ਕੋਲੰਬੀਆ ਦਾ ਬਾਰੇ ਗੱਲ ਕੀਤੀ ਗਈ, ਜਿਹੜਾ ਨੈਟ ਲਾਸ ਹੈ. ਜ਼ਿਆਦਾ ਤੋਂ ਜ਼ਿਆਦਾ ਲੋਕ, ਜਿੰਨੇ ਲੋਕ ਬ੍ਰਿਟਿਸ਼ ਕੋਲੰਬੀਆ ਵਿੱਚ ਹਰ ਸਾਲ ਆ ਰਹੇ ਨੇ, ਉਸ ਤੋਂ ਜ਼ਿਆਦਾ ਗਿਣਤੀ ਦੇ ਵਿੱਚ BC ਤੋਂ ਬਾਹਰ ਜਾ ਰਹੇ ਨੇ. 12,800 ਦੇ ਆਸ-ਪਾਸ ਅਜਿਹੇ ਲੋਕ ਜੋ ਕਿ ਦੱਸਿਆ ਗਿਆ ਕਿ BC ਤੋਂ ਬਾਹਰ ਗਏ ਹੈਗੇ ਨੇ ਜੁਲਾਈ 2022 ਤੋਂ ਬਾਅਦ, ਯਾਨੀ ਕਿ ਪਿਛਲੇ ਤਕਰੀਬਨ 15 ਮਹੀਨਿਆਂ ਦੌਰਾਨ 12,800 13,000 ਦੇ ਆਸ-ਪਾਸ ਲੋਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੋ ਕਿ ਹੋਣੇ ਚਾਹੀਦੇ ਸੀ, ਲੇਕਿਨ ਹੋਰ ਸੂਬੇ, ਪ੍ਰੋਵਿੰਸਸ, ਸਾਸਕੈਚੁਅਨ, ਐਲਬਰਟਾ ਵਰਗੇ ਜਿਹੜੇ ਹੋਰ ਪ੍ਰੋਵਿੰਸਸ ਨੇ ਉਹਨਾਂ ਦੇ ਵਿੱਚ ਜਾ ਰਹੇ ਨੇ. ਸਾਡੇ ਨਾਲ ਇਹ ਦੋਹਾਂ ਟ੍ਰੈਂਡਸ ਦੇ ਉੱਤੇ ਗੱਲਬਾਤ ਕਰਨ ਲਈ, ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਨ ਲਈ ਤੇ ਇੰਟਰ ਪ੍ਰੋਵਿੰਸ਼ੀਅਲ ਜਿਹੜੀ ਟ੍ਰਾਂਸਫਰ ਹੋ ਰਹੀ ਹੈ, ਉੱਘੇ ਇਮੀਗ੍ਰੇਸ਼ਨ ਲਾਇਰ ਰਾਜ ਸ਼ਰਮਾ ਜੀ ਜੁੜ ਚੁੱਕੇ ਨੇ ਫੋਨ ਲਾਈਨ ਉੱਤੇ. ਰਾਜ ਜੀ, ਬਹੁਤ ਬਹੁਤ ਸਵਾਗਤ ਹੈ ਰੈਡ FM ਤੇ. ਥੈਂਕ ਯੂ ਵੈਰੀ ਮਚ. ਗੁੱਡ ਮਾਰਨਿੰਗ ਸਾਰੇ ਸਰੋਤਿਆਂ ਨੂੰ. ਰਾਜ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ, ਪਹਿਲਾਂ ਤਾਂ ਆਪਾਂ ਜਿਹੜੀ ਇੱਕ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਾਂਗੇ ਜੋ ਕਿ ਚਰਚਾਵਾਂ ਦੇ ਵਿੱਚ ਪਹਿਲਾਂ ਵੀ ਰਿਹਾ, ਲੇਕਿਨ ਇਸ ਵਕਤ ਜੋ ਅੰਕੜੇ ਜਾਰੀ ਹੋ ਰਹੇ ਨੇ, ਦੱਸਿਆ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਜਿਹੜੇ ਕੁਆਟਰ ਵਾਈਜ਼ ਜੇ ਆਪਾਂ ਐਮੀਗ੍ਰੇਸ਼ਨ ਯਾਨੀ ਕਿ ਵਾਪਸ ਆਪਣੇ ਮੁਲਕਾਂ ਨੂੰ ਪਰਤ ਰਹੇ ਲੋਕਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ 1965, 1967 ਤੇ 2016 ਤੋਂ ਬਾਅਦ ਇਹ ਜਿਹੜਾ ਸਾਲ ਹੈ 2023 ਦਾ ਸਾਲ ਬੀਤਿਆ ਹੈ, ਇਸ ਦੌਰਾਨ ਰਿਕਾਰਡ ਤੋੜ ਗਿਣਤੀ ਦੇ ਵਿੱਚ ਇਨਫੈਕਟ ਦੱਸਿਆ ਜਾਂਦਾ ਹੈ ਕਿ 32,000 ਲੋਕ ਕੈਨੇਡਾ ਛੱਡ ਗਏ ਨੇ, ਜੋ ਕਿ 3% ਇਨਕਰੀਜ਼ ਹੈ ਐਮੀਗ੍ਰੇਸ਼ਨ ਦੇ ਵਿੱਚ ਇਨ ਦ ਪਾਸਟ ਆਲਮੋਸਟ 73 years ਟੂ ਬੀ ਪ੍ਰੀਸਾਈਜ਼. ਇਸ ਰੁਝਾਨ ਨੂੰ ਤੁਸੀਂ ਕਿਵੇਂ ਵੇਖਦੇ ਹੋ? Couple of things. ਜਦੋਂ ਆਪਾਂ ਕਹਿ ਰਹੇ ਹਾਂ reverse immigration, I think I would prefer the term onward migration. Onward migration is that ਜਿਹੜੇ 32,000 ਲੋਕ ਹੈਗੇ ਜਿਹੜੇ ਆ ਰਹੇ ਆ, ਕਈ ਵਾਰੀ ਵਾਪਸ ਆਪਦੇ ਮੁਲਕ ਨਹੀਂ ਜਾ ਰਹੇ. And the second point I would make is that 32,000 is a very small proportion ਕਿਉਂਕਿ ਅਸੀਂ ਅੱਜ ਕੱਲ੍ਹ ਲਗਭਗ 500,000 5 ਲੱਖ ਬੰਦੇ PR ਬਣ ਰਹੇ ਆ ਹਰ ਸਾਲ. So ਇਹਦੇ ਮੁਕਾਬਲੇ ਜਾਂ ਇਹਦਾ ਪ੍ਰੋਪੋਰਸ਼ਨ ਤਾਂ ਘੱਟ ਆ, ਬਟ ਯੂ ਆਰ ਰਾਈਟ, ਇਹ ਵੱਧ ਰਿਹਾ. ਜਦੋਂ ਆਪਾਂ ਇਮੀਗ੍ਰੇਸ਼ਨ ਦੀ ਗੱਲ ਕਰ ਰਹੇ ਹਾਂ, ਇਮੀਗ੍ਰੇਸ਼ਨ ਮੁਸ਼ਕਿਲ ਆ,
ਤੇ ਹਮੇਸ਼ਾ ਮੁਸ਼ਕਿਲ ਸੀਗੀ ਸ਼ਾਇਦ ਪਹਿਲਾਂ ਸ਼ਾਇਦ 30-40 ਸਾਲ ਪਹਿਲਾਂ ਸ਼ਾਇਦ ਇਮੀਗ੍ਰੇਸ਼ਨ ਥੋੜੀ ਜ਼ਿਆਦਾ ਸੌਖੀ ਹੁੰਦੀ ਬਟ ਇਮੀਗ੍ਰੇਸ਼ਨ ਮੁਸ਼ਕਿਲ ਤੇ ਲੋਕਾਂ ਨੂੰ ਘੱਟੋ ਘੱਟ ਸਾਨੂੰ ਪਤਾ ਸਟੈਟਿਸਟਿਕਸ ਮੁਤਾਬਿਕ ਘੱਟੋ ਘੱਟ 10 ਸਾਲ ਲੱਗ ਰਿਹਾ ਫॉर ਐਨ ਇਮੀਗ੍ਰੈਂਟ ਅ ਸਕਿਲਡ ਇਮੀਗ੍ਰੈਂਟ ਮੈਂ ਇਹ ਨਹੀਂ ਕਹਿ ਰਿਹਾ ਜਿਹੜੇ ਰੈਫਿਊਜੀ ਆ ਰਹੇ ਆ ਜਾਂ ਨਾਨ ਇਕਨੋਮਿਕ ਕਲਾਸ ਜਿਹੜੇ ਇੱਥੇ ਆ ਰਹੇ ਆ ਫੈਮਿਲੀ ਕਲਾਸ ਦੇ ਤਹਿਤ ਜਿਹੜੇ ਸਕਿਲਡ ਇਮੀਗ੍ਰੈਂਟਸ ਹੈਗੇ ਉਹਨਾਂ ਨੂੰ 10 ਸਾਲ ਲੱਗ ਰਿਹਾ ਟੂ ਮੈਚ ਨੇਟਿਵ ਬੋਰਨ ਕੈਨੇਡੀਅਨ ਘੱਟੋ ਘੱਟ 10 ਸਾਲ ਆਬਵੀਅਸਲੀ ਜਦੋਂ ਮੇਰੇ ਫਾਦਰ ਸਾਹਿਬ ਇੱਥੇ ਆਏ ਸੀਗੇ 1970 ਵਿੱਚ ਉਸ ਟਾਈਮ ਤੇ ਘੱਟ ਟਾਈਮ ਲੱਗ ਰਿਹਾ ਸੀਗਾ ਟੂ ਮੈਚ ਨੇਟਿਵ ਬੋਰਨ ਸਕਸੈਸ ਸੋ ਇਮੀਗ੍ਰੇਸ਼ਨ ਮੁਸ਼ਕਿਲ ਆ ਹੁਣ ਇਮੀਗ੍ਰੇਸ਼ਨ ਦੇ ਉੱਤੇ ਤੁਸੀਂ ਹਾਊਸਿੰਗ ਕਾਸਟ ਤੁਸੀਂ ਉੱਥੇ ਲੋਅਰ ਮੇਨਲੈਂਡ ਵਿੱਚ ਆਬਵੀਅਸਲੀ ਮੈਂ ਇੱਥੇ ਕੈਲਗਰੀ ਵਿੱਚ ਇੱਥੇ ਵੀ ਕਾਫੀ ਘਰ ਮਹਿੰਗੇ ਹੋ ਗਏ ਪਰ ਆਬਵੀਅਸਲੀ ਉੱਥੇ ਕਾਫੀ ਮਹਿੰਗੇ ਆ GTA ਗ੍ਰੇਟਰ ਟੋਰਾਂਟੋ ਏਰੀਆ ਟੋਰਾਂਟੋ ਵਿੱਚ ਆਈ ਥਿੰਕ ਡੀਟੈਚਡ ਹਾਊਸ ਸ਼ਾਇਦ 2 ਮਿਲੀਅਨ ਦਾ ਹੈਗਾ ਹਾਊਸਿੰਗ ਕਾਸਟ ਇਨਫਲੇਸ਼ਨ ਤੇ ਬਾਕੀ ਆਫ ਕੋਰਸ ਦੂਸਰੇ ਜਿਹੜੇ ਇਕਨੋਮਿਕ ਪ੍ਰੈਸ਼ਰਸ ਹੈਗੇ ਆ ਇਹ ਮੁਸ਼ਕਿਲ ਘੜੀ ਹੈਗੀ ਆ ਫॉर ਨਿਊ ਇਮੀਗ੍ਰੈਂਟ ਅਗੇਨ ਮੈਂ ਇਹ ਨਹੀਂ ਕਹਿ ਰਿਹਾ ਜਿਹੜੇ ਵੀ ਬੰਦੇ ਇੱਥੇ 10-15-20 ਸਾਲ ਹੈਗੇ ਆ ਜਾਂ ਆ ਚੁੱਕੇ ਆ but it's a very difficult situation for them. Now, ਮੈਂ onward migration ਦੀ ਗੱਲ ਕਿਉਂ ਕਰ ਰਿਹਾ ਜਾਂ reverse migration ਦੀ ਗੱਲ ਕਿਉਂ ਕਰ ਰਿਹਾ ਜਿਹੜੀ ਵੀ ਆਪਾਂ economic class ਦੇ ਤਹਿਤ ਲੋਕੀ ਇੱਥੇ ਆਉਂਦੇ ਆ age education, language proficiency, work experience ਇਹ ਸਾਰੇ ਮਹਾਰਥੀ ਟਾਈਪ ਲੋਕੀ ਹੈਗੇ ਆ ਇਹਨਾਂ ਕੋਲ ਯੂਨੀਵਰਸਿਟੀ ਡਿਗਰੀਜ਼ ਹੈਗੇ ਆ ਇਹਨਾਂ ਕੋਲ ਇੰਗਲਿਸ਼ ਪ੍ਰੋਫੀਸ਼ੀਐਂਸੀ ਹੈਗੀ ਆ ਆਈਲੈਟਸ ਹੈਗੀ ਆ ਇਹਨਾਂ ਕੋਲ ਤਜਰਬਾ ਹੈਗਾ ਵਰਕ ਐਕਸਪੀਰੀਅੰਸ ਹੈਗਾ ਨਾਓ ਬਹੁਤ ਸਾਰੇ ਲੋਕ ਇੱਥੇ ਸ਼ਾਇਦ ਆਗੇ ਹੋਣਗੇ ਪਰਹੈਪਸ ਇੰਡੀਅਨ ਨੈਸ਼ਨਲ ਜਿਹੜੇ ਦੁਬਈ ਦੇ ਵਿੱਚ ਕੰਮ ਕਰ ਰਹੇ ਆ ਹੁਣ ਤੁਸੀਂ ਦੁਬਈ ਦੇ ਵਿੱਚ ਕੰਮ ਕਰ ਰਹੇ ਆ ਜਾਂ ਓਮਾਨ ਦੇ ਤੁਸੀਂ ਕੰਮ ਕਰ ਰਹੇ ਹੋ ਜਿੱਥੇ ਵੀ ਤੁਸੀਂ ਕਾਮਯਾਬ ਹੋ ਤੁਸੀਂ ਸੋਚਿਆ ਵੀ ਠੀਕ ਹੈ ਇੱਥੇ ਮੈਂ ਪੱਕਾ ਨਹੀਂ ਹੋ ਸਕਦਾ ਠੀਕ ਆ ਆਪਾਂ ਕੈਨੇਡਾ ਆ ਜਾਈਏ ਨਾ ਉੱਥੇ ਸ਼ਾਇਦ ਮਿਡਲ ਈਸਟ ਵਿੱਚ ਅਬੂ ਧਾਬੀ ਦੇ ਵਿੱਚ UAE ਦੇ ਵਿੱਚ ਸ਼ਾਇਦ ਕੋਈ ਡਰਾਈਵਰ ਹੋਊਗਾ ਜਾਂ ਕੋਈ ਹੋਰ ਵੀ ਸਹੂਲਤਾਂ ਹੋਣਗੀਆਂ ਤੇ ਤੁਸੀਂ ਇੱਥੇ ਕੈਨੇਡਾ ਆਉਂਗੇ ਐਂਡ ਯੂ ਨਾਟ ਗੋਇੰ ਟੂ ਬੀ ਦੈਟ ਇੰਪ੍ਰੈਸਡ ਤੁਸੀਂ ਕੀ ਸੋਚਿਆ ਹੋਊਗਾ ਵੀ ਕੈਨੇਡਾ 'ਚ ਕੀ ਮਿਲੂਗਾ ਮੈਨੂੰ ਤੇ ਕੀ ਹਕੀਕਤ ਆ ਇਹ ਫਾਸਲਾ ਦੈਟ ਫਾਸਲਾ ਇਜ਼ ਅਨਹੈਪੀਨੈਸ ਐਕਸਪੈਕਟੇਸ਼ਨ ਤੇ ਹਕੀਕਤ ਦਾ ਜਿਹੜਾ ਇਹ ਦੈਟ ਇਜ਼ ਦ ਡੈਫੀਨੇਸ਼ਨ ਆਫ ਅਨਹੈਪੀਨੈਸ ਸੋ that explains part of the reason ਕਿਉਂਕਿ ਜਿਹੜੇ ਵੀ ਇਕਨੋਮਿਕ ਇਮੀਗ੍ਰੈਂਟਸ ਇੱਥੇ ਆ ਰਹੇ ਆ ਉਹਨਾਂ ਕੋਲ ਆਪਸ਼ਨਸ ਹੈਗੇ ਆ ਸ਼ਾਇਦ ਉਹ ਵਾਪਸ UAE ਜਾ ਸਕਦੇ ਆ ਸ਼ਾਇਦ ਉਹ ਕੋਈ ਹੋਰ ਮੁਲਕ ਅੱਗੇ ਕੋਈ ਹੋਰ ਮੁਲਕ ਜਾ ਸਕਦੇ ਹੁਣ ਦੇਖੋ ਅਸੀਂ 10,000 ਬੰਦੇ ਜਿਨ੍ਹਾਂ ਕੋਲ H1B ਵੀਜ਼ਾ ਸੀ ਵੈਲਿਡ H1B ਵੀਜ਼ਾ US ਵਿੱਚ ਉਹਨਾਂ ਨੂੰ ਆਪਾਂ 3 ਸਾਲ ਦੀ ਓਪਨ ਵਰਕ ਪਰਮਿਟ ਦੇਤੀ ਹੁਣ ਜਿਹੜੇ ਵੀ ਆਹ H1B ਵਾਲੇ ਹੈਗੇ ਆ ਜਿਹੜੇ ਉੱਥੇ ਸ਼ਾਇਦ 100,000 ਵੱਧ US ਡਾਲਰਸ ਕਮਾ ਸਕਦੇ ਆ ਜੇ ਉਹ ਇੱਥੇ PR ਬਣ ਜਾਣਗੇ ਤੇ ਮੇਰੇ ਖਿਆਲ ਵਿੱਚ ਉਹ ਸਿੱਧਾ ਵਾਪਸ US ਜਾਣਗੇ this time with a PR ਕਾਰਡ ਜਾਂ ਕੈਨੇਡੀਅਨ ਪਾਸਪੋਰਟ ਤੋ ਜਦੋਂ ਵੀ ਤੁਸੀਂ ਕੋਸ਼ਿਸ਼ ਕਰਦੇ ਹੋ ਟੂ ਗੈਟ ਸਕਿਲਡ ਇਮੀਗ੍ਰੈਂਟਸ ਉਹਨਾਂ ਕੋਲੇ ਤਾਂ ਆਪਸ਼ਨਸ ਆ ਬਾਈ ਡੈਫੀਨੇਸ਼ਨ ਵੈਰੀ ਅਨਯੂਜੂਅਲ ਪੰਜਾਬੀ ਇੱਥੇ ਆ ਰਹੇ ਨਾਨ ਇਕਨੋਮਿਕ ਕਲਾਸ ਸ਼ਾਇਦ ਫੈਮਿਲੀ ਕਲਾਸ ਵਿੱਚ ਅਗੇਨ ਜ਼ਿਆਦਾ ਤੋਂ ਜ਼ਿਆਦਾ ਇੱਥੇ ਰਹਿੰਦੇ ਆ ਕਿਉਂਕਿ ਇੱਥੇ ਇੱਥੇ ਕੈਨੇਡਾ ਦਾ ਚੱਕਰਵਿਊ ਫਿਰ ਹੋ ਜਾਂਦਾ ਤੇ ਚੱਕਰਵਿਊ ਨੂੰ ਨਿਕਲਣਾ ਮੁਸ਼ਕਿਲ ਆ ਤੇ ਉਹ ਇੱਥੇ ਆ ਜਾਂਦੇ ਆ ਉਹਨਾਂ ਦੇ ਬੱਚੇ ਇੱਥੇ ਆ ਗਏ ਉਹਨਾਂ ਦੇ ਪੋਤੇ ਪੋਤੀਆਂ ਦੋਤੇ ਦੋਤੀਆਂ ਇੱਥੇ ਹੈਗੀਆਂ ਸੋ ਉਹਨਾਂ ਵਾਸਤੇ ਮੁਸ਼ਕਿਲ ਆ ਟੂ ਗੋ ਬੈਕ in terms of non-economic migration but ਜਿਹੜੇ skilled migrants ਹੈਗੇ ਉਹਨਾਂ ਕੋਲ ਤਾਂ obviously options ਹੈਗੇ ਆ ਤੇ ਦੂਸਰੇ ਮੁਲਕ ਵੀ ਹੈਗੇ ਜਿਹੜੇ ਉਹਨਾਂ ਨੂੰ ਚਾਹੁੰਦੇ ਆ ਇੱਕ ਚੀਜ਼ ਸਾਨੂੰ ਦੇਖਣੀ ਚਾਹੀਦੀ ਆ ਇਨਟੇਕ ਇੱਕ ਚੀਜ਼ ਆ ਵੀ ਆਪਾਂ ਦਰਵਾਜ਼ਾ ਆਪਾਂ ਖੋਲੀਏ ਤੇ ਆਪਾਂ ਠੀਕ ਆ ਆਪਾਂ hundreds of thousands Ukrainians ਆਪਾਂ ਆਮੰਤਰਿਤ ਕਰੀਏ ਸਵਾਗਤ ਕਰੀਏ ਅਸੀਂ ਇੰਟਰਨੈਸ਼ਨਲ ਸਟੂਡੈਂਟਸ ਜਿਹਦੇ ਕੋਲੇ ਐਡਮਿਸ਼ਨ ਲੈਟਰ ਹੈਗਾ ਜਾਂ ਜਿਹਦੇ ਕੋਲੇ ਫਰਜ਼ੀ ਐਡਮਿਸ਼ਨ ਲੈਟਰ ਹੈਗਾ ਤੁਸੀਂ ਵੀ ਆਓ ਅਸੀਂ ਜਿਹੜਾ ਟੈਂਪਰੇਰੀ ਫੋਰਨ ਵਰਕਰਸ ਵਰਕਮੈਨ ਤੁਸੀਂ ਵੀ ਆ ਸਾਡੇ ਕੋਲੇ ਇਸ ਵਕਤ 2 ਮਿਲੀਅਨ ਤੋਂ ਜ਼ਿਆਦਾ ਟੈਂਪਰੇਰੀ ਰੈਜ਼ੀਡੈਂਟਸ ਹੈਗੇ ਆ ਅਸੀਂ ਸਿਰਫ 2.5 ਲੱਖ 3 ਲੱਖ ਇਕਨੋਮਿਕ ਕਲਾਸ ਮਾਈਗ੍ਰੇਸ਼ਨ ਲੈਂਦੇ ਆ ਤੇ 5 ਲੱਖ ਆਪਾਂ ਟੋਟਲ ਲੈਂਦੇ ਆ ਫॉर ਪਰਮਨੈਂਟ ਰੈਜ਼ੀਡੈਂਟਸ ਉਸ ਤੋਂ ਇਲਾਵਾ ਹੁਣ ਉਹ ਐਮਨੈਸਟੀ ਦੀ ਗੱਲ ਕਰ ਰਹੇ ਆ ਐਂਡ ਸੋ ਇਨਟੇਕ ਇੱਕ ਚੀਜ਼ ਹੈ ਇਨਟੇਕ ਸ਼ਾਇਦ ਸੌਖਾ ਵੀ ਤੁਸੀਂ ਆਓ ਭਾਈ ਤੁਸੀਂ ਆਓ ਨੈਕਸਟ ਇਜ਼ ਇੰਟੀਗ੍ਰੇਸ਼ਨ ਓਕੇ ਠੀਕ ਹੈ ਤੁਸੀਂ ਹੁਣ ਇੱਥੇ ਆ ਗਏ ਤੁਸੀਂ ਹੁਣ ਕੈਨੇਡਾ ਦੇ ਤੁਸੀਂ ਨਾਗਰਿਕ ਬਣ ਚੁੱਕੇ ਹੋ ਹੁਣ ਤੁਸੀਂ ਇਸ ਸੋਸਾਇਟੀ ਦੇ ਤੁਸੀਂ ਇੱਕ ਹਿੱਸੇ ਹੈਗੇ ਹੋ ਤਾਂ ਲੈਟਸ ਡੂ ਇੰਟੀਗ੍ਰੇਸ਼ਨ ਇਹ ਨਹੀਂ ਵੀ ਤੁਸੀਂ ਆਪਦੇ ਪੁਰਾਣੇ ਜੋ ਵੀ ਆਪਦੇ ਮੁਲਕ ਤੋਂ ਜੋ ਵੀ ਤੁਹਾਡੇ ਕੋਲੇ ਸ਼ਿਕਾਇਤ ਹੈਗੀ ਆ ਜਾਂ ਗਿਲੇ ਸ਼ਿਕਵਾ ਹੈਗੇ ਉਹ ਸ਼ਾਇਦ ਤੁਸੀਂ ਇੱਥੇ ਨਹੀਂ ਲੈ ਕੇ ਆਉਣਾ ਚਾਹੀਦਾ ਦੈਟਸ ਇੰਟੀਗ੍ਰੇਸ਼ਨ ਤੇ ਤੀਸਰਾ ਜਿਹੜਾ ਇਹ ਪੱਖ ਹੈਗਾ ਇਜ਼ ਰਿਟੈਂਸ਼ਨ ਜਿਹੜੇ ਵੀ ਲੋਕ ਇੱਥੇ ਆ ਰਹੇ ਆ we got to make sure ਵੀ ਉਹ ਰਹਿੰਦੇ ਆ ਕਿਉਂਕਿ obviously ਜੇ ਲੋਕੀ ਆ ਰਹੇ ਆ ਤੇ ਫਿਰ ਜਾ ਰਹੇ ਇਹਦਾ ਮਤਲਬ
ਇਹ ਸੀਟ ਆਪਾਂ ਕਿਸੇ ਹੋਰ ਨੂੰ ਦੇ ਸਕਦੇ ਸੀ। ਇਹ ਬੜੀ ਵੈਲਿਡ ਗੱਲ ਕੀਤੀ ਤੇ ਜਿਹੜੀ ਤੁਸੀਂ ਇੱਕ ਚੰਗੀ ਟਰਮ ਯੂਜ਼ ਕੀਤੀ ਹੈ ਪੋਜ਼ਿਟਿਵ ਹੈ ਔਨਵਰਡ ਮਾਈਗ੍ਰੇਸ਼ਨ ਕਹਿ ਲਈਏ ਇਸ ਨੂੰ ਇਹ ਨਾ ਸਮਝੀਏ ਕਿ ਪੜਾ ਹੈ ਬਟ ਉਹਦੇ ਨਾਲ ਲਾਰਜਰ ਕੁਐਸਚਨ ਹੈ ਕਿ ਇਜ਼ ਦੈਟ ਬਿਗ ਕੈਨੇਡੀਅਨ ਡ੍ਰੀਮ ਓਵਰ ਫॉर ਮੈਨੀ ਬਿਕੋਜ਼ ਜਿਹੜੀ ਦੁਸ਼ਵਾਰੀਆਂ ਦੀ ਗੱਲ ਕੀਤੀ ਤੁਸੀਂ ਅਫੋਰਡੇਬਿਲਿਟੀ ਦੀ ਗੱਲ ਕੀਤੀ ਹਾਊਸਿੰਗ ਅਫੋਰਡੇਬਿਲਿਟੀ ਵੀ ਹੈ ਤੇ ਅਵੇਲੇਬਿਲਿਟੀ ਦਾ ਵੀ ਇੱਕ ਸੰਕਟ ਹੈ ਸਕਾਈ ਰੌਕਟਿੰਗ ਜਿਹੜੀ ਇਨਫਲੇਸ਼ਨ ਰਹੀ ਹੈ ਜਾਂ ਜੋ ਵੀ ਹਾਲਾਤ ਹੈਗੇ ਨੇ ਉਹ ਉਵੇਂ ਦੇ ਨਹੀਂ ਹੈ ਤੁਹਾਡੀ ਬਚਤ ਤੁਹਾਡੀ ਸੇਵਿੰਗਸ what you save for yourself your family the quality of life there has been a consistent degradation ਲੋਕ ਉਹ ਫੈਕਟਰਸ ਵੀ ਉਹਨਾਂ ਨੂੰ ਕਨਵੇ ਕਰਦੇ ਨੇ ਇਹਦਾ ਰੁਝਾਨ ਦਾ ਮਾਇਨਾ ਕੀ ਲੱਗੇ ਇਸ ਦਾ ਮਤਲਬ ਕੀ ਲਾਇਆ ਜਾਏ for so many people who are in the pipeline I think ਸਾਡੇ ਸ਼ੋਅ ਨੂੰ ਜਿਹੜੇ ਸੁਣ ਰਹੇ ਨੇ ਉਹ ਲੋਕ ਜੋ ਕਿ ਸੈਟਲ ਹੋ ਚੁੱਕੇ ਨੇ ਪੀਆਰ ਲੈ ਗਏ ਜਾਂ ਸਿਟੀਜ਼ਨ ਹੈਗੇ ਨੇ ਉਹਨਾਂ ਲਈ ਸ਼ਾਇਦ ਮੈਟਰ ਨਹੀਂ ਕਰਦਾ ਇਹ ਚੀਜ਼ਾਂ ਲੇਕਿਨ ਜਿਹੜੇ ਲੋਕ ਇਨ ਪਾਈਪਲਾਈਨ ਹੈਗੇ ਨੇ ਜਿਨ੍ਹਾਂ ਦੇ ਕੇਸ ਅਜੇ ਵਿਚਾਰੇ ਜਾਣੇ ਨੇ ਐਂਡ ਦੇ ਆਰ ਸਟਿਲ ਸਟਰਗਲਿੰਗ with their finances or the mathematics and the variables in that ਉਹ ਲੋਕ ਇਸ ਵਕਤ ਸੋਚ ਰਹੇ ਹੋਣਗੇ should they be a part of the same bandwagon Canadian dream it's all relative ਜੇ ਤੁਸੀਂ ਹੁਣ ਮੇਰੇ ਫਾਦਰ ਸਾਹਿਬ ਉਹ ਮਾਨਸਾ ਸਾਈਡ ਤੋਂ ਸੀਗੇ which was ਉਹ ਮੈਨੂੰ ਕਹਿ ਰਿਹਾ ਵੀ ਬਿਜਲੀ ਸਾਡੇ ਪਿੰਡ ਆਖਰ ਵਿੱਚ ਆਈ ਆ ਹੁਣ it's all relative ਜਦੋਂ ਉਹ ਆਏ ਸੀਗੇ there's not a lot of development ਜਿੱਥੋਂ ਉਹ ਸੀਗੇ now it's relative ਹੁਣ ਜਦੋਂ ਕੋਈ ਜਾਣਾ ਟਰੈਵਲ ਕਰ ਰਿਹਾ ਹੁਣ ਮੈਂ ਤੁਰਕੀਆ ਗਿਆ ਸੀਗਾ ਮੈਂ ਦੁਬਈ ਜਾ ਚੁੱਕਿਆ just a couple months ago ਤੁਸੀਂ ਦੇਖ ਰਹੇ ਹੋ ਵੀ ਆ ਦੂਸਰੇ ਮੁਲਕਾਂ ਕੋਲੇ have better highways they have better ਸਹੂਲਤਾਂ they have better transit that many advantages over Canada ਜੇ ਕੋਈ ਕੰਸਟਰਕਸ਼ਨ ਕਰਨਾ ਚਾਹੁੰਦੇ ਹੋ ਕੰਸਟਰਕਸ਼ਨ ਉਹ ਸ਼ੁਰੂ ਕਰਦੇ there's not an issue ਜੇ ਹਾਊਸਿੰਗ ਜੇ ਆਪਾਂ 2 ਲੱਖ ਜੇ ਤੁਰਕੀ ਦੇ ਵਿੱਚ ਅਰਥਕੁਇਕ ਤੋਂ ਬਾਅਦ ਉਹ ਕਹਿ ਰਹੇ ਵੀ ਆਪਾਂ 1 ਮਿਲੀਅਨ ਘਰ 2-3 ਸਾਲਾਂ ਦੇ ਵਿੱਚ ਆਪਾਂ ਬਣਾਵਾਂਗੇ ਮੈਨੂੰ ਲੱਗਦਾ ਸ਼ਾਇਦ ਉਹ ਬਣਾ ਲੈਣਗੇ ਸੋ ਲੋਕੀ ਜਦੋਂ ਟਰੈਵਲ ਕਰ ਰਹੇ ਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਐਂਡ ਸ਼ਾਇਦ ਅਗੇਨ ਵੀ ਹੈਵ ਅ parochial mindset ਸ਼ਾਇਦ ਕੈਨੇਡੀਅਨਸ ਜਿਹੜੇ ਵੀ ਇੱਥੇ ਕਾਫੀ ਚਿਰ ਵਾਸਤੇ ਰਹਿੰਦੇ ਆ ਉਹ ਸੋਚਦੇ ਵੀ ਹਾਂ ਬਹੁਤ ਵਧੀਆ ਸਾਡਾ ਸਿਸਟਮ ਆ ਤੇ ਕੈਨੇਡਾ ਇਜ਼ ਵਨ ਆਫ ਦ ਟੌਪ but the reality is other parts of the world is catching up ਕੋਈ ਹੈਰਾਨੀ ਵਾਲੀ ਗੱਲ ਨਹੀਂ ਇੱਥੇ ਜੇ ਤੁਸੀਂ ਹਸਬੈਂਡ ਵਾਈਫ ਦੋਨੋਂ ਕੰਮ ਕਰਦੇ ਆ ਬੱਚੇ ਆਪਣੇ ਆਪ ਸਕੂਲ ਜਾ ਰਹੇ ਆ ਆਪਣੇ ਆਪ ਪਾਲ ਰਹੇ ਆ everyone's busy ਹੁਣ ਅਗੇਨ ਈਵਨ ਬੈਕ ਇਨ ਇੰਡੀਆ ਇੱਥੇ 2 ਜਣੇ ਕੰਮ ਕਰ ਰਹੇ ਆ ਤੇ ਸ਼ਾਇਦ ਉਹ ਆਪਦੇ ਪਰਿਵਾਰ ਨੂੰ ਠੀਕ ਸੰਭਾਲ ਸਕਦੇ ਆ ਰਾਈਟ ਬਟ ਇੰਡੀਆ ਵਿੱਚ ਜੇ ਇੱਕ ਜਣਾ ਕੰਮ ਕਰ ਰਿਹਾ ਨਾ ਗੁੱਡ ਜੌਬ ਸ਼ਾਇਦ ਮੇਬੀ ਹੀ ਕੈਨ ਸਪੋਰਟ 7-8 ਜਾਣੇ So that lifestyle is important. Sanu bhi, sade log bhi soche bhi money is not everything. You need other things, other sahultan, time with the children. And obviously, sada zindagi bhi inni zyada lambi ta hai nahi and tusi ithe Canada de takke marna chahne ho 10-15 saal ke shayad thoda setup back home ja koi hor mulk vich shayad zyada sokha sahala hai ਤੇ ਇਸ ਦੇ ਨਾਲ ਜੀ ਆਪਾਂ ਗੱਲ ਦੂਸਰੇ ਕਨਸੈਪਟ ਦੀ ਕਰੀਏ ਜਿਹੜਾ ਕਿ ਇੰਟਰ ਪ੍ਰੋਵਿੰਸ਼ੀਅਲ ਲੈਵਲ ਦੇ ਉੱਤੇ ਲਾਈਕ ਸਿੰਸ ਯੂ ਆਰ ਬੇਸਡ ਇਨ ਐਲਬਰਟਾ ਤੇ ਜ਼ਿਆਦਾ ਜਿਹੜੀ ਆਊਟ ਬਾਉਂਡ ਰੀਲੋਕੇਸ਼ਨ ਹੋ ਰਹੀ ਹੈ ਮੈਨੂੰ ਰੀਲੋਕੇਸ਼ਨ ਕਹਿ ਦਾਂਗਾ ਔਨਵਰਡ ਐਮੀਗ੍ਰੇਸ਼ਨ ਕਹਿ ਦਈਏ ਸਟੈਟਸ ਕੈਨ ਦਾ ਜਿਹੜਾ ਲੇਟੈਸਟ ਡੇਟਾ ਹੈ ਵਿਚ ਸ਼ੋਜ਼ ਕਿ BC ਹੈਜ਼ ਲੋਸਟ ਸਿੰਸ ਜੁਲਾਈ 2022 15 ਮਹੀਨਿਆਂ ਦੇ ਵਿੱਚ 12,800 ਨੈਟ ਜਿਹੜਾ ਲਾਸ ਹੈ ਯਾਨੀ ਕਿ ਤਕਰੀਬਨ 74,000 ਆਏ ਤੇ 86,000 ਗਏ ਸੋ 12,800 ਦਾ ਥੋੜਾ ਗੈਪ ਰਿਹਾ ਸੋ ਇਸ ਤਰੀਕੇ ਦੀ ਜਿਹੜੀ ਗੱਲਬਾਤ ਹੈ ਉਹ ਪ੍ਰੋਵਿੰਸ ਟੂ ਪ੍ਰੋਵਿੰਸ ਅਫੋਰਡੇਬਿਲਿਟੀ ਦਾ ਇੱਕ ਜਿਹੜਾ ਫੈਕਟਰ ਹੈ ਉਹਦੇ ਕਾਰਨ ਹੋ ਰਹੀ ਹੈ ਸੋ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਈਵਨ ਵਿਦਨ ਦ ਕੰਟਰੀ ਦੇਰ ਆਰ ਬੈਟਰ ਆਪਸ਼ਨਸ ਅਵੇਲੇਬਲ ਜਿਵੇਂ ਤੁਸੀਂ ਕਿਹਾ ਕਿ ਮੁਲਕ ਹੋਰ ਬੈਟਰ ਹੈਗੇ ਨੇ ਕੈਨੇਡਾ ਤੋਂ ਜੋ ਕਿ ਕਈ ਸੇਵਾਵਾਂ ਦੇ ਵਿੱਚ ਕਈ ਸਹੂਲਤਾਂ ਦੇ ਵਿੱਚ ਕਈ ਪ੍ਰੋਸਪੈਕਟ ਦੇ ਵਿੱਚ ਸਾਡੇ ਨਾਲੋਂ ਬੈਟਰ ਕਰ ਰਹੇ ਨੇ ਉਵੇਂ ਪ੍ਰੋਵਿੰਸ ਟੂ ਪ੍ਰੋਵਿੰਸ ਵੀ ਚੀਜ਼ਾਂ ਵੇਰੀ ਕਰ ਰਹੀਆਂ ਨੇ ਮੈਂ ਤਾਂ ਹੈਰਾਨ ਆ ਵੀ ਸਿਰਫ 12,000 ਲੋਕੀ BC ਨੂੰ ਛੱਡ ਗਏ ਇਹ ਨੈਟ ਲਾਸ ਹੈ ਇਹ ਨੈਟ ਲਾਸ ਹੈ ਛੱਡ ਕੇ ਤਾਂ ਗਏ ਨੇ ਸ਼ਾਇਦ 86,000 ਜਿਹੜਾ ਅੰਕੜਾ ਸੀ ਬਟ ਉਹ ਫਿਰ ਉਸ ਦੇ ਮੁਕਾਬਲੇ ਆਏ ਵੀ ਨਹੀਂ ਲਾਈਕ 74,000 has come 86,000 have gone out so net loss ਜਿਹੜਾ ਉਹਨੂੰ ਦੇਖਦੇ ਨੇ 15 months 12,800 look I mean BC ਦਾ ਮੌਸਮ ਇੰਨਾ ਵਧੀਆ ਤਾਂ ਹੈ ਨਹੀਂ ਵੀ ਲੋਕੀ ਉੱਥੇ ਰਹਿਣ ਜਦੋਂ ਅਗੇਨ ਸਰੀ ਦੇ ਵਿੱਚ ਜਾਂ ਐਬਟਸਫੋਰਡ ਦੇ ਵਿੱਚ ਜਾਂ ਜੋ ਵੀ ਘਰਾਂ ਦੀ ਕੀਮਤਾਂ ਜਾਂ ਹੋਰ ਵੀ ਤੁਹਾਡਾ PST ਵੀ ਹੈਗਾ ਤੇ ਹੋਰ ਵੀ ਖਰਚਾ ਹੈਗਾ BC ਵਿੱਚ ਰਹਿਣ ਵਾਸਤੇ I guess ਉਹ ਮੌਸਮ ਦਾ ਟੈਕਸ ਵੀ ਹੈਗਾ ਸੋ BC ਦਾ ਪੈਰਾਡਾਈਜ਼ ਟੈਕਸ ਹੈਗਾ ਉੱਥੇ ਹੁਣ ਅਸੀਂ ਅਲਬਰਟਾ ਵਿੱਚ ਮੈਂ ਤਾਂ I grew up in BC but East Kootenay ਵਿੱਚ but ਇੱਥੇ ਹੁਣ ਅਲਬਰਟਾ ਵਿੱਚ PST ਨਹੀਂ ਹੈਗਾ ਇੱਥੇ ਹਜੇ ਵੀ ਤੁਸੀਂ ਕਾਫੀ ਵਧੀਆ ਘਰ ਤੁਸੀਂ ਖਰੀਦ ਸਕਦੇ ਹੋ for
$500,000 ਮੈਨੂੰ ਨਹੀਂ ਪਤਾ ਵੀ ਸ਼ਾਇਦ $500,000 ਵਿੱਚ ਸ਼ਾਇਦ ਤੁਹਾਨੂੰ ਡੂਪਲੈਕਸ ਨਹੀਂ ਮਿਲ ਸਕਦਾ ਜਾਂ ਟਾਊਨ ਹਾਊਸ ਨਹੀਂ ਮਿਲ ਸਕਦਾ ਸਰੀ ਵਿੱਚ ਸੋ ਅਗੇਨ ਡਿਫਰੈਂਟ ਪ੍ਰੋਵਿੰਸਿਸ ਹੈਵ ਡਿਫਰੈਂਟ ਐਡਵਾਂਟੇਜਸ ਇੱਥੇ ਤੁਸੀਂ ਪੈਸੇ ਜੋੜ ਸਕਦੇ ਹੋ ਵੈਸੇ ਥੋੜ੍ਹਾ ਜਿਹਾ ਤਾਂ ਮਹਿੰਗਾਈ ਇੱਥੇ ਦੀ ਹੈਗੀ ਬਟ ਦੂਸਰੇ ਸੂਬਿਆਂ ਦੇ ਵਿੱਚ ਤੁਸੀਂ ਪੈਸੇ ਜੋੜ ਸਕਦੇ ਹੋ ਮੈਂ ਤਾਂ ਥੋੜ੍ਹਾ ਜਿਹਾ ਹੈਰਾਨ ਆ ਵੀ ਹਜੇ ਵੀ ਇੰਟਰਨੈਸ਼ਨਲ ਸਟੂਡੈਂਟ ਟੋਰਾਂਟੋ ਜਾ ਰਹੇ ਆ ਇੱਕ ਤਾਂ ਸਾਨੂੰ ਪਤਾ PNP ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਉੱਥੇ ਔਖਾ ਹੈਗਾ ਫਿਰ ਵੀ ਉੱਥੇ ਜਾ ਰਹੇ ਇੰਟਰਨੈਸ਼ਨਲ ਸਟੂਡੈਂਟਸ ਫਿਰ ਵੀ BC ਜਾ ਰਹੇ ਹਾਲਾਂਕਿ ਸਾਨੂੰ ਪਤਾ ਵੀ ਅਗੇਨ PNP ਉਹਨਾਂ ਵਾਸਤੇ PR ਮੁਸ਼ਕਿਲ ਆ I'm surprised ਵੀ ਲੋਕੀ ਅਲਬਰਟਾ ਜਾਂ ਸਸਕੈਚੁਅਨ ਜਾਂ ਵਿਨੀਪੈਗ ਜਾਂ ਈਸਟਰਨ ਪ੍ਰੋਵਿੰਸਿਸ ਨਹੀਂ ਜਾ ਰਹੇ ਬਟ ਅਗੇਨ ਜਦੋਂ ਆਪਾਂ ਇਮੀਗ੍ਰੇਸ਼ਨ ਦੀ ਗੱਲ ਕਰ ਰਹੇ ਹਾਂ ਆਪਾਂ ਉੱਥੇ ਜਾ ਰਹੇ ਹਾਂ ਜਿੱਥੇ ਸਾਨੂੰ ਕੋਈ ਨਾ ਕੋਈ ਨੋਨ ਹੈਗੇ ਜਾਂ ਕੋਈ ਨਾ ਕੋਈ ਤਲੁਕਾਤ ਹੈਗੇ ਆ ਸੋ ਇਟਸ ਨਾਟ ਦੈਟ ਸਰਪ੍ਰਾਈਜ਼ਿੰਗ ਅਸੀਂ ਆਪਦੇ ਕਮਿਊਨਿਟੀ ਦੇ ਵਿੱਚ ਆਪਾਂ ਜਿੱਥੇ ਪੰਜਾਬੀ ਕਮਿਊਨਿਟੀ ਹੈਗੀ ਸ਼ਾਇਦ ਆਪਾਂ ਉੱਥੇ ਜਾਣਾ ਚਾਹੁੰਦੇ ਹਾਂ ਬਟ you know that is the beauty of a country like Canada ਵੀ ਤੁਸੀਂ ਕਿਤੇ ਹੋਰ ਜਾ ਸਕਦੇ ਹੋ ਤੇ we have the freedom of movement it's a charter right Edmonton for example ਉੱਥੇ ਘਰਾਂ ਦੀ ਕੀਮਤ again Calgary ਤੋਂ ਵੀ ਘੱਟ ਹੈ ਤੇ high paying jobs and again ਲੋਕੀ ਉਹੀ ਕਰਨਗੇ ਜਿਹੜੇ ਉਹਨਾਂ ਦੇ best interest ਵਿੱਚ ਹੈਗੇ ਆ ਕਿਉਂਕਿ ਇਹ ਕਰਨਾ ਚਾਹੀਦਾ ਆਪਦਾ ਤੁਸੀਂ ਦੇਖਣਾ ਚਾਹੀਦਾ ਤੁਹਾਡੇ ਪਰਿਵਾਰ ਵਾਸਤੇ ਕੀ ਸਹੀ ਹੈ ਤੁਹਾਡੇ ਬੱਚਿਆਂ ਵਾਸਤੇ ਕੀ ਸਹੀ ਹੈ ਤੇ ਇਹ ਸਾਰਾ ਕੁਛ ਦੇਖਣਾ ਚਾਹੀਦਾ ਇਹ ਇੱਕ ਚੀਜ਼ ਨਹੀਂ ਦੇਖਣੀ ਚਾਹੀਦੀ ਵੀ ਠੀਕ ਹੈ ਸਾਡੇ ਕੁਛ ਫੈਮਿਲੀ ਹੈਗੀ ਇੱਥੇ so that's going to be a reality that there's going to be increased interprovincial immigration again Toronto ਮੈਂ ਉੱਥੇ ਗਿਆ Toronto seems full ਉਹ ਤਾਂ ਭਰਿਆ ਹੋਇਆ I'm amazed at Toronto and again ਉੱਥੇ ਰਹਿਣ ਵਾਸਤੇ ਜਿਹੜੇ ਹੁਣ ਨਵੇਂ ਆਏ ਹੋਏ ਆ it seems very difficult to manage ਇਹਦੇ 'ਚ ਜਿਹੜੀ ਭੇਡ ਚਾਲ ਹੈ ਆਪਾਂ ਉਸ ਨੂੰ ਵੀ ਇੱਕ ਫੈਕਟਰ ਮੰਨਦੇ ਜਿਵੇਂ ਤੁਸੀਂ ਰਾਈਟਲੀ ਕਿਹਾ ਕਿ ਤੁਹਾਡੀ ਕਮਿਊਨਿਟੀ ਜਿੱਥੇ ਹੁੰਦੀਆਂ ਨੇ ਤੁਸੀਂ ਉਹਨਾਂ ਨੂੰ ਉਹ ਸੈਂਟਰਸ ਦੇ ਆਸ-ਪਾਸ ਫਿਰ ਵਸੋਂ ਵੱਧਦੀ ਜਾਂਦੀ ਹੈ ਦੈਨ ਯੂ ਓਵਰਲੁੱਕ ਦੀ ਅਦਰ ਏਰੀਆਜ਼ ਜਿੱਥੇ ਸਕੋਪ ਹੈ ਗੁੰਜਾਇਸ਼ ਹੈ ਗਰੋਥ ਦੀ ਪ੍ਰੋਸਪੈਕਟਸ ਹੈਗੇ ਨੇ ਸੋ ਦੈਟ ਇਜ਼ ਆਲਸੋ ਅ ਫੈਕਟਰ Yeah, you know, again, ਮੇਰੇ father ਸਾਹਿਬ ਜ਼ਰੂਰ 50 ਸਾਲ ਪਹਿਲਾਂ ਉਹ ਟੋਰਾਂਟੋ ਲੈਂਡ ਕੀਤਾ ਸੀਗਾ but you know ਕੁਝ ਸਾਲਾਂ ਦੇ ਵਿੱਚ he moved to a coal mining town Elkford BC ਤੇ again ਉੱਥੇ ਤੁਸੀਂ ਪੈਸੇ ਜੋੜ ਸਕਦੇ ਸੀਗੇ ਕਿਉਂਕਿ ਇਹ ਤਨਖਾਹ ਚੰਗੀ ਸੀਗੀ ਤੇ ਘਰਾਂ ਦੀ ਕੀਮਤ ਘੱਟ ਸੀਗੀ ਤੇ obviously small town ਉੱਥੇ ਕੋਈ ਜ਼ਿਆਦਾ ਖਰਚਾ ਵੀ ਨਹੀਂ ਹੁੰਦਾ ਉੱਥੇ so again ਉਹ ਜਿਹੜੇ ਬੰਦੇ ਜਿਹੜੇ 5-10 ਸਾਲ ਥੋੜਾ ਜਿਹਾ not I wouldn't say ਕੁਰਬਾਨੀ but ਜਿਹੜੇ 5-10 ਸਾਲ ਥੋੜਾ ਜਿਹਾ ਉਹ ਪਲੈਨਿੰਗ ਕਰ ਰਹੇ ਆ new immigrants there's still a Canadian dream. If the Canadian dream is to live in in Toronto in a detached house, a dream ਤਾਂ ਸ਼ਾਇਦ ਮੇਰੇ ਵਾਸਤੇ ਮੁਸ਼ਕਿਲ ਹੋਊਗਾ ਗਵਰਨਮੈਂਟ ਨੇ ਤਾਂ ਹੁਣ ਕਹਿ ਹੀ ਦਿੱਤਾ ਕਿ ਬਾਈ 2025 ਜੋ ਲੇਟੈਸਟ ਇਮੀਗ੍ਰੇਸ਼ਨ ਜੋ ਪਲਾਨ ਅਨਵੀਲ ਕੀਤੇ ਗਏ ਨੇ Mark Miller has set 60% I think 2025 ਦੇ ਵਿੱਚ ਇਹ ਕਿਹਾ ਗਿਆ ਕਿ 60% ਜਿਹੜੇ ਬੁਲਾਏ ਜਾਣਗੇ PRs ਦਿੱਤੇ ਜਾਣਗੇ they should be from the economic class which means ki more investment oriented immigration that is what the government is eyeing so future trends are going to be very different the kind of immigration that the government is looking at ਸਰਕਾਰ ਕੀ ਸੋਚ ਰਹੀ ਹੈ ਉਹ ਇਮੀਗ੍ਰੈਂਟਸ ਨੂੰ ਕਿਵੇਂ ਵੇਖਦੀ ਹੈ ਇਹ ਪੂਰੇ ਦੇ ਪੂਰੇ ਨਜ਼ਰੀਏ ਦੇ ਵਿੱਚ ਇਸੇ ਸਾਲ ਦੇ ਵਿੱਚ ਹਿਊਜ ਪੈਰਾਡਾਈਮ ਸ਼ਿਫਟ ਹੈਜ਼ ਬੀਨ ਵਿਟਨੈਸਡ that number ਹਮੇਸ਼ਾ ਇਹ ਨੰਬਰ ਐਵੇਂ ਹੀ ਰਿਹਾ 60% economic class 40% non-economic class but ਇਹ ਜਿਹੜਾ ਨੰਬਰ ਹੈਗਾ ਜਾਂ number of permanent residents ਜਿਹੜੇ ਵੀ ਹੈਗੇ that's not the complete story ਕਿਉਂਕਿ 5 ਲੱਖ okay we're going to hold the line 5 ਲੱਖ ਲੈਵਾਂਗੇ ਤੇ 60% economic class ਅਤੇ 60% ਲਗਭਗ ਇਹੀ proportion ਹੈਗਾ ਪਿਛਲੇ 30-40 ਸਾਲ 60% economic the real story is going to be 2 million 2 million 2.5 million ਤੇ ਜੇ ਕੰਟਰੋਲ ਨਹੀਂ ਕਰ ਰਹੇ 3 million ਆਸਾਨੀ ਨਾਲ ਹੋ ਸਕਦਾ by the end of this year ਇਹ ਜਿਹੜੇ ਟੈਂਪਰੇਰੀ ਰੈਜ਼ੀਡੈਂਟਸ ਹੈਗੇ ਆ ਮੇਰੇ ਖਿਆਲ ਦੇ ਵਿੱਚ ਇਹ ਵਾਪਸ ਸ਼ਾਇਦ ਨਹੀਂ ਜਾਣਾ ਚਾਹੁੰਦੇ PR ਤੋਂ ਪਹਿਲਾਂ ਹੁਣ ਇੱਕ ਅਗੇਨ ਬੈਕ ਟੂ ਦ ਚੱਕਰਵਿਊ ਇਹ ਚੱਕਰਵਿਊ ਕਿਵੇਂ ਪਾਰ ਕਰਨਗੇ PR ਕਿਵੇਂ ਲੈਣਗੇ ਜਦੋਂ ਆਪਾਂ ਸਿਰਫ 5 ਲੱਖ ਜੇ ਆਪਾਂ ਲੈਂਦੇ ਹਾਂ 40% ਇਕਨੋਮਿਕ ਕਲਾਸ ਆ ਉਹ ਇਕਨੋਮਿਕ ਕਲਾਸ ਵਿੱਚ ਸਪਾਊਸਲ ਸਪਾਂਸਰਸ਼ਿਪ ਇਜ਼ ਪ੍ਰਾਇਓਰਟੀ ਡਿਪੈਂਡੈਂਟ ਚਿਲਡਰਨ ਤੇ ਫਿਰ ਪੇਰੈਂਟਸ ਗ੍ਰੈਂਡਪੇਰੈਂਟਸ ਰੈਫਿਊਜੀ ਤੇ ਫਿਰ ਹਿਊਮੈਨਿਟੇਰੀਅਨ ਤੇ ਫਿਰ ਇਹਨਾਂ ਵਾਸਤੇ ਕੋਈ ਸਕੋਪ ਨਹੀਂ ਨਜ਼ਰ ਆ ਰਿਹਾ ਜਿਹੜੇ PNP ਹੈਗੇ ਆ PNP ਤਾਂ ਬਹੁਤ ਘੱਟ ਆ BC ਵਿੱਚ ਸ਼ਾਇਦ 12-13 ਹਜ਼ਾਰ PNP ਲੈਂਦੇ ਆ ਉਹ ਵੀ ਜ਼ਿਆਦਾ ਤੋਂ ਜ਼ਿਆਦਾ ਲੋਅਰ ਮੇਨਲੈਂਡ ਤੋਂ ਬਾਹਰ ਤੇ Ontario ਵੀ
PNP कोई ज़्यादा नहीं, शायद 15,000 उत्थे होंगे, but you know that's the real story. हुण एक temporary residence दा की बनूगा, that's going to be one issue. दूसरी गल है 2-3 लाख यूक्रेनियंस हैगे, उन्हां ते असी इजाजत जां वीज़ा दे चुके हैं, शायद 8 लाख तो ज़्यादा। 80% ਜਿਹੜੇ ਉਹ ਯੂਕਰੇਨੀਅਨਸ ਹੈਗੇ ਆ ਉਹ ਕਹਿ ਰਹੇ ਵੀ ਜੇ ਜੰਗ ਕੱਲ ਨੂੰ ਵੀ ਖਤਮ ਹੋ ਗਈ ਉਹ ਰਹਿਣਾ ਚਾਹੁੰਦੇ ਆ, ਉਹਨਾਂ ਦਾ ਵੀ PR ਫਿਰ ਸੋਚਣਾ ਹੋਊਗਾ। ਹੁਣ ਉਹ ਐਮਨੈਸਟੀ ਦੀ ਗੱਲ ਕਰ ਰਹੇ, ਉਹ ਕਹਿ ਰਹੇ ਵੀ ਜੇ ਜੋ ਵੀ ਬੰਦਾ ਇੱਥੇ ਹੈਗਾ ਬਿਨਾਂ ਪੇਪਰ ਨਾ, ਅਗੇਨ ਸਾਨੂੰ ਨਹੀਂ ਪਤਾ ਭਾਈ ਸਾਹਿਬ ਵੀ ਕਿੰਨੇ ਲੋਕ ਹੈਗੇ ਐਗਜ਼ੈਕਟਲੀ। ਅਟਰਨੀ ਜਨਰਲ ਨੇ ਕੁਝ ਸਾਲ ਪਹਿਲਾਂ ਕਿਹਾ ਵੀ ਸ਼ਾਇਦ 5 ਲੱਖ ਬੰਦੇ ਹੈਗੇ ਆ ਬਿਨਾਂ ਕਾਗਜ਼ਾਤ। ਹੁਣ ਉਹ ਐਮਨੈਸਟੀ ਦੀ ਵੀ ਗੱਲ ਕਰ ਰਹੇ। So it's very hard to square ਵੀ ਇੱਕ ਪਾਸੇ ਇਹ ਆਪਦੇ ਮੂੰਹ ਤੋਂ ਦੋ ਗੱਲਾਂ ਕਰ ਰਹੇ ਆ। ਇੱਕ ਪਾਸੇ ਉਹ ਕਹਿ ਰਹੇ ਵੀ ਆਪਾਂ ਟੈਂਪਰੇਰੀ ਰੈਜ਼ੀਡੈਂਸ ਇੰਟਰਨੈਸ਼ਨਲ ਸਟੂਡੈਂਟਸ ਤੇ ਜਿਹੜੇ ਫੋਰਨ ਵਰਕਰਸ ਆ ਇਹਨਾਂ ਨੂੰ ਆਪਾਂ ਘਟਾਉਣਾ ਚਾਹੀਦਾ। ਦੂਸਰੇ ਪਾਸੇ ਉਹ ਕਹਿ ਰਹੇ ਵੀ ਸਾਨੂੰ ਐਮਨੈਸਟੀ ਚਾਹੀਦੀ ਹੈ। So it's going to be very interesting. 2024 is going to be a very, very interesting year in immigration. Very interesting and uncertain for so many. And cold haga ji, it is a kind of churning. The process is churning, and even the governments, their skewed policies, their calculations have not been really great. Je aapa kahi ki inhone kuch soch ke kita hove, it's like a knee jerk vi jadon aa situation aa gayi ta fir aap policy badal lo. So koi dur di 15 20 25 ਸਾਲਾਂ ਦਾ ਕੋਈ plan ਲੈ ਕੇ ਤੁਰੇ ਹੋਣ and things have fallen in place, ਉਵੇਂ ਦਾ ਤਾਂ ਕੁਝ great ਇੱਥੇ ਨਜ਼ਰ ਆ ਨਹੀਂ ਰਿਹਾ, right? It's like they're fixing the airplane while they're flying it. Exactly. ਉਹ ਜਹਾਜ਼ ਨੂੰ ਉਹ ਮੁਰੰਮਤ ਕਰੀ ਜਾਂਦੇ while ਜਦੋਂ ਉੱਡ ਰਿਹਾ, like, and that's not how you do things, and it looks like things have gotten out of hand. ਇਹ ਜ਼ਰੂਰ ਇਹ ਨਜ਼ਰ ਆ ਰਿਹਾ। ਜੀ ਬਿਲਕੁਲ। ਰਾਜ ਚਾਵਲਾ ਜੀ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਸਮਾਂ ਦੇਣ ਲਈ ਤੇ ਇਹਨਾਂ ਵਿਚਾਰਾਂ ਲਈ ਜੀ। It's my pleasure. Thank you very much. Thank you sir, thank you ਜੀ, thank you।